गौरी जिन जिन Thank you.
जीवत छाड़ जाए दीवाने मोया उड़ते को बरसाने सिमर गोविंद मन तन तुर लिखिया सिमर बड़ा गंभीर मसला है कुर्बानी जो समझ नहीं मसला भी ऐसा है जेड़ा मनुख नु जीवन दे हर कदम कदम ते इंदा बयान होना जरूरी है केंद्र ने लफ्ज वर्तिया ने ठगोरी संसार दा जिन्ना जीवन है कुदरत दी जिन्नी होंद है उन्दे दो हिस्से ने एक बाहर दा एक अंदर दा बचाना इन बड़े विस्तार न समझिए एक बाहर दा हिस्सा एक अंदर दा बाहर दा हिस्सा मनुख दी पहुंच विच अंदर दा हिस्सा मनुख दी पहुंच विच नहीं असल विच दुखांत की है कि मनुख दा बाहर दा हिस्सा जेड़ा है वो मनुख दी पहुंच विच है इसलिए उसनु ए जदों दिल चाहे बदल लेंदा है उन्हों पछाण भी लेंदा अंदर दा हिस्सा क्योंकि पहुंच विच नहीं इसलिए ना उन्हों अपनी मर्जी नाल बदल सकदा है ना उन्हों पछाण सकदा है बस इत्थों ठगौरी दा लफ्ज शुरू होंदा है ठग की है लफ्ज ठगौरी आई है ते ठगौरी एक परम ऐसा है जिंदे विच फस के मनुख दा जीवन बर्बाद होंदा है जिथे भी ठगौरी दा अर्थ है धोखा ठगी ठगी लफज तो ठगौरी लफज बने ठगी है कि धोखा ते मनुख किसी भी मोड़ ते धोखा खा जाए भावे किसी रिश्ते नू अपनांदियां धोखा खा जाए ता सारी जिंदगी दा ओ रिश्ता जहर बन जाता है धोखा खा के पछाण नहीं सकेगा जे बाजारों सौदा खरीदन गया नकल ते असल विच धोखा खा गया
ਸੋਚਿਓ ਮੈਂ ਤੁਹਾਨੂੰ ਇਸ ਵਿਸ਼ੇਸ਼ ਕਰਕੇ ਸਮਝੀ ਕਿਉਂਕਿ ਠੱਗੀ ਧੋਖਾ ਜਿਹੜਾ ਉਹ ਆਰੰਭ ਹੀ ਉੱਥੋਂ ਹੁੰਦਾ ਜਿੱਥੇ ਮਨੁੱਖ ਦੀ ਪਛਾਣ ਬਦਲ ਜਾਏ। ਗੁਰੂ ਨੇ ਬਾਣੀ ਵਿੱਚ ਇਸ ਗੱਲ ਨੂੰ ਦੋ ਹਰਫੀ ਲਫ਼ਜ਼ਾਂ ਵਿੱਚ ਆਖਿਆ, ਕਹਿੰਦੇ ਜਿਨ ਮਨ ਹੋ ਮਸੱਲਾ ਰੱਖਦਾ ਹੈ, ਜਿੱਥੇ ਮਰਜ਼ੀ ਵਿਛਾ ਕੇ ਨਿਮਾਜ਼ ਪੜ੍ਹ ਲਵਾਂਗਾ। ਮੋਢੇ ਤੇ ਮਸੱਲਾ ਰੱਖਿਆ ਹੋਇਆ, ਗਲ ਵਿੱਚ ਕਫਨੀ ਪਾਈ ਹੋਈ ਹੈ, ਦਿਲ ਅੰਦਰ ਛੁਰੀ ਹੈ ਤੇ ਮੂੰਹੋਂ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਹੈ ਗੁਰਵਰਗੀਆਂ। ਦਿਲ ਕਾਤੀ ਗੁੜ ਬਾਤ, ਬਾਤ ਬਾਤ ਤੋਂ ਭਾਵ ਇੱਥੇ ਬਾਤ ਗੱਲਬਾਤ, ਗੱਲਬਾਤ ਮਿੱਠੀ ਹੈ ਗੁੜ ਵਰਗੀ ਪਰ ਅੰਦਰ ਛੁਰੀ ਹੈ। ਹੁਣ ਐਸਾ ਮਨੁੱਖ ਕੀ ਹੋਏਗਾ ਠੱਗ? ਗੁਰਬਾਣੀ ਅੰਦਰ ਹੁਣ ਇੱਥੋਂ ਤੱਕ ਕਿ ਜਦੋਂ ਬਦਲਵੇਂ ਰੂਪ ਦਾ ਮਸਲਾ ਆਇਆ ਨਾ, ਹੁਣ ਜਿਹੜਾ ਦੁਨੀਆ ਦਾ ਮਨੁੱਖ ਹੈ ਉਹਨੇ ਤੇ ਮਸਲਾ ਹੀ ਦੇਖਣਾ। ਧੋਖਾ ਕਿਉਂ ਹੁੰਦਾ? ਦੁਨੀਆ ਦੇ ਮਨੁੱਖ ਨੇ ਤਾਂ ਮਸਾਲਾ ਹੀ ਦੇਖਣਾ, ਉਹਨੇ ਤੇ ਗੱਲ ਪਾਈ ਹੋਈ ਕੰਪਨੀ ਲੰਬਾ ਚੌਲਾ ਹੀ ਦੇਖਣਾ। ਦੇਖਣਾ ਹੀ ਹੈ ਅਗਲੀ ਲਾਈਨ ਵਿੱਚ। ਔਰ ਜਿਹੜੀ ਦਿਲ ਵਿੱਚ ਕਰਤੀ ਹੈ ਉਹ ਤਾਂ ਹਰ ਇੱਕ ਨੂੰ ਦੂਸਰੀ ਨੇ, ਬਾਹਰੋਂ ਜਿਹੜੀਆਂ ਮੂੰਹ ਦੀਆਂ ਗੱਲਾਂ ਨੇ ਉਹ ਦਿਸਣੀਆਂ ਨੇ ਸੁਣਨੀਆਂ ਨੇ। ਅਗਲੀ ਲਾਈਨ ਅੰਦਰ ਇਹਨੂੰ ਹੋਰ ਸਪਸ਼ਟ ਕੀਤਾ, ਕਹਿਣ ਲੱਗੇ ਰੋਸ਼ਨੀ ਚਾਨਣੀ ਚਾਨਣ ਦਿਸਦਾ ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਦੋਸੇ ਹੋ ਗਏ ਨਾ, ਠੱਗੀ ਕਿੱਥੋਂ ਸ਼ੁਰੂ ਹੋਈ? ਜਦੋਂ ਮਨੁੱਖ ਦਿਖਾਵੇ ਮਾਤਰ ਹੋਰ ਹੋਇਆ, ਉਹਦਾ ਭੇਖ ਹੋਇਆ ਹੋਰ ਹੋਇਆ। ਗੁਰੂ ਨੇ ਬਾਣੀ ਵਿੱਚ ਵੀ ਕਹੇ ਅੰਦਰ ਜਿਨ ਕੇ ਕਪਟ ਵਸੇ, ਅੰਦਰ ਜਿਨ ਕੇ ਕਪਟ ਵਸੇ ਬਾਹਰ ਹੋ ਸੰਤ ਕਹਾ। ਫਰਕ ਪੈ ਗਿਆ ਠੱਗੀ ਕੀ? ਜਿੱਥੇ ਮਨੁੱਖ ਦੀ ਪਛਾਣ ਬਦਲ ਜਾਏ, ਹਰ ਇੱਕ ਚੀਜ਼ ਜਿੱਦੀ ਬਾਹਰ ਵਾਲੀ ਪਛਾਣ ਹੋਰ ਹੋਵੇ ਤੇ ਅੰਦਰ ਦੀ ਚੀਜ਼ ਹੋਰ ਹੋਵੇ ਉਹਨੂੰ ਠੱਗੀ ਆਖਦੇ। ਆ ਜਿਹੜਾ ਕਿਸੇ ਸਮਾਨ ਦੀ ਨਕਲ ਕਰਦਾ ਡੁਪਲੀਕੇਸੀ, ਉਹ ਵੀ ਠੱਗੀ ਹੈ। ਤੇ ਡੁਪਲੀਕੇਸੀ ਕਿਵੇਂ ਹੁੰਦੀ ਕਿ ਜਿਹੜੀ ਚੀਜ਼ ਅਸਲ ਹੋਵੇ ਉਹਦੀ ਸ਼ਕਲ ਬਣਾ ਲੈ ਪਰ ਉਹ ਅੰਦਰੋਂ ਨਾ ਹੋਵੇ,
अंदर कोई होर चीज होवे क्योंकि बाहरली शक्ल बनानी आसान हुंदी। आपने बाबा कबीर जी दे एक शब्द का एग्जाम्पल आई सी साप कुंज छोड़े कुंज की है जिहड़ी सप छड़दा है सप उत्ते एक पहरावा होता है एक उनके कपड़े होते उनका पहरावा है उनका पेट है सप जिहड़ा कपड़े भी रूपी कुंज तो छड़ दिंदा है पर अंदरों जहर नहीं छड़दा मनुख ने पहरावा बदल लिया हर छे महीने बाद लोग आखते ने सप कुंज बदलता है अगली लाह सुटदा नवी पैदा हो जाती है कबीर जी ने बड़ा सुंदर ख्याल दिता कह लगे साप कुंज छोड़े बेख नहीं छड़े पहरावा बदलता है हुण जिहड़ा मनुख केवल पहरावे नूं देख के रिझदा ठग्या हो जांदा लो इत्थे मसला है चाहीदा तां इह सी ना कि अंदर की है ओह भी पछाण हो गई ठगी तो ओह बच सकदा सी जिहड़ा अंदर दी पछाण करे इहदे अंदर की है बल्कि इह गल जदों रब ते टुकी ना रब नूं भी ठग आख दिता लोग सोचियो जरा आख्या कदों इसकी गहराई नूं समझ रहे बाबा नामदेव जी ने एक लफज वरते ने सभा घट राम बोले रब सारिया बोले सभा घट राम बोले रामा बोले राम बिना को बोले ते अगली लाइन विच एक गल आखी रब सारिया विच रहिंदा है एकल माटी कुंचर चीती कि कोई मिट्टी तो बनिया होया कीड़ी ते हाथी भजन है बोलना दे ते वखरे वखरे बर्तन दे अस्थावर जंगम कीट पतंगम घट घट राम समाना रे ये सारे बर्तन ने उन्हां दे विच राम बैठा है हुण पता बाबा नामदेव जी का मकसद की है कि तुसी हाथी नूं पूजना शुरू कर दे की जे रब हाथी विच भी है कीड़ी विच भी है बाबा नामदेव जी का ख्याल है और बड़ा दुरुस्त है झूठ बिल्कुल नहीं सच है ओ प्रभु जेड़ा है कीड़ी विच भी हाथी विच भी है एकल माटी कुंचर चीटी चीटी भाव कीड़ी कुंचर भाव हाथी ये सारे बर्तन ने घट घट राम समाना रहे उन्हें सारे अंत रहा तां कि इहदा मतलब असीं हाथियां नूं पूजना शुरू कर दे पंछियां नूं पूजना शुरू कर दे उह तो उहदा बाहरला रूप है मन लो ਉਹ ਤਾਂ ਰੱਬ ਦਾ ਬਾਹਰਲਾ ਰੂਪ ਹੈ ਅਸੀਂ ਰੱਬ ਨੂੰ ਨਹੀਂ ਪਛਾਣ ਰਹੇ ਉਹ ਜਿੰਦੇ ਵਿੱਚ ਰਹਿੰਦਾ ਉਹਦੀ ਪੂਜਾ ਸ਼ੁਰੂ ਕਰ ਰਹੇ ਬਰਤਨ ਨੂੰ ਪੂਜ ਰਹੇ ਭਜਨ ਆਏ ਮੋਟਾ ਦਾ ਰਹੇ ਬਲਕਿ ਜਦੋਂ ਇਹ ਮਸਲਾ ਆਇਆ ਤੇ ਬਾਬਾ ਕਬੀਰ ਨੇ ਰੱਬ ਨੂੰ ਵੀ ਇੱਕ ਗੱਲ ਆਖ ਦਿੱਤੀ ਕਹਿਣ ਲੱਗੇ ਰੱਬ ਤੂੰ ਵੀ ਠੱਗ ਤੂੰ ਬਾਹਰੋਂ ਜੀਵ ਰੂਪ ਕੁਦਰਤ ਰੂਪ ਵਿੱਚ ਬੈਠਾ ਹੈ ਤੇ ਅੰਦਰ ਤੂੰ ਬੈਠਾ ਅਸੀਂ ਕੁਦਰਤ ਦੀ ਪੂਜਾ ਕਰੀ ਜਾਂਦੇ ਹਾਂ ਅੰਦਰ ਝਾਤੀ ਨਹੀਂ ਮਾਰਦੇ ਅਸੀਂ ਤੇਰੀ ਠੱਗੀ ਵਿੱਚ ਆ ਗਏ ਜਿੰਨੀ ਦੇਰ ਤੈਨੂੰ ਨਹੀਂ ਪਛਾਣਦੇ ਉਨੀ ਦੇਰ ਤੇਰੀ ਠੱਗੀ ਵਿੱਚ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਵੀ ਇੱਕ ਗੱਲ ਇਹ ਆਖ ਦਿੱਤੀ ਕਹਿਣ ਲੱਗੇ
ਗਾਹੇ ਸੂਫੀ ਗਾਹੇ ਜ਼ਾਹਿਦ ਗਾਹੇ ਕਲੰਦਰ ਮੇਰੇ ਸ਼ਬਦ ਰੰਗ ਹਾਏ ਮੁਖਤਲਿਫ ਦਰਦ ਬੁਤੇ ਅਯਾਰੀ ਮਾਂ ਕਿਤੇ ਤੂੰ ਕੁਝ ਬਣਿਆ ਬੈਠਾ ਕਿਤੇ ਤੂੰ ਕੁਝ ਬਣਿਆ ਬੈਠਾ ਮਾਨੂੰ ਤੂੰ ਸੰਸਾਰ ਨਾਲ ਇੱਕ ਠੱਗੀ ਅਯਾਰੀ ਦਾ ਮਤਲਬ ਹੁੰਦਾ ਠੱਗੀ ਸੰਸਾਰ ਨਾਲ ਠੱਗੀ ਕਰਦੇ ਦਰਿੰਦ ਬੁੱਤੇ ਅਯਾਰੇ ਮਾਂ ਠੱਗੀ ਕਰਦੇ ਹੁਣ ਇਹ ਠੱਗੀ ਓਨੀ ਤੇਰੀ ਹੈ ਨਾ ਮਨੁੱਖ ਕੁਦਰਤ ਦੀ ਪੂਜਾ ਹਾਥੀਆਂ ਦੀ ਪੂਜਾ ਦਰਖਤਾਂ ਦੀ ਪੂਜਾ ਦੇਵੀ ਦੇਵਤਿਆਂ ਦੀ ਪੂਜਾ ਅਸਮਾਨ ਦੇ ਚੰਦਰਮਾ ਤੇ ਤਾਰਿਆਂ ਨਖੱਤਰਾਂ ਦੀ ਪੂਜਾ ਤਾਂ ਹੀ ਕਰ ਰਿਹਾ ਨਾ ਕਿਉਂਕਿ ਉਹਨਾਂ ਵਿੱਚ ਬੈਠਾ ਰੱਬ ਨਹੀਂ ਪਛਾਣੇ ਬਾਬਾ ਕਬੀਰ ਜੀ ਦਾ ਹੀ ਇੱਕਦਮ ਇੱਕ ਵਾਰੀ ਲਫ਼ਜ਼ ਆਇਆ ਸੀ ਕਿ ਉਹ ਜੋ ਦਿਸੇ ਅੰਬਰ ਤਾਰੇ ਕਿਹੜੋ ਚੀਤੇ ਚੀਤਨ ਹਾਰੇ ਤੂੰ ਤਾਰਿਆਂ ਨੂੰ ਦੇਖਣਾ ਮੈਂ ਤਾਰਿਆਂ ਨੂੰ ਬਣਾਉਣ ਵਾਲੇ ਨੂੰ ਦੇਖਣਾ ਜਿੰਨੇ ਉਹਦੇ ਵਿੱਚ ਰੋਸ਼ਨੀ ਪਾਈ ਹੈ ਉਹ ਜੋ ਦਿਸੇ ਅੰਬਰ ਤਾਰੇ ਕਿਹੜੋ ਚੀਤੇ ਚੇਤਨ ਹਾਰੇ ਕਹੋ ਰੇ ਪੰਡਿਤ ਅੰਬਰ ਕਾਸ਼ੋ ਲਾਗਾ ਬੂਝੇ ਬੂਝਣ ਹਾਰ ਸੁਭਾਗਾ ਮੈਂ ਅੰਦਰ ਝਾਤ ਮਾਰਨਾ ਤੂੰ ਬਾਹਰ ਝਾਤ ਮਾਰਨਾ ਬਾਹਰ ਦਾ ਝਾਤ ਜਿਹੜੀ ਉਹ ਠੱਗੀ ਹੈ ਲਓ ਇੱਥੇ ਖਲੋਣੇ ਇਹੀ ਲਫ਼ਜ਼ ਬਾਬਾ ਕਬੀਰ ਜੀ ਨੇ ਰੱਬ ਨੂੰ ਵੀ ਹੱਥ ਦਿੱਤੇ ਕਹਿਣ ਲੱਗੇ ਕਹੇ ਕਬੀਰ ਠੱਗ ਸਿਓ ਮਨ ਮਾਨਿਆ ਠੱਗੀ ਅਸਰ ਨਹੀਂ ਕਰਦੀ ਕਿਉਂਕਿ ਮੈਂ ਅੰਦਰ ਬੈਠੇ ਠੱਗ ਨੂੰ ਪਛਾਣ ਲਿਆ ਤੇ ਸਾਰਾ ਕ੍ਰਿਸ਼ਮਾ ਕਿਸਦਾ ਮੈਂ ਇੱਥੇ ਪੁੱਜਣਾ ਚਾਹੁੰਦਾ ਕਿ ਆਖਿਰ ਕਨਸੈਪਟ ਤਾਂ ਇੱਕੋ ਹੈ ਠੱਗ ਤਾਂ ਠੱਗ ਹੈ ਤੇ ਠੱਗ ਦਾ ਆਖਰੀ ਅਰਥ ਹੈ ਕਿ ਬਾਹਰਲੇ ਰੂਪ ਨੂੰ ਵੱਖ ਕਰਕੇ ਸਮਝ ਲੈਣਾ ਤੇ ਇਹ ਕਹਿਣਾ ਇਹ ਬਾਹਰਲਾ ਰੂਪ ਮੈਨੂੰ ਦਿਸਦਾ ਇਹੋ ਹੀ ਮੇਰਾ ਰੱਬ ਹੈ ਜੇ ਸਾਰਿਆਂ ਵਿੱਚ ਰੱਬ ਰਹਿੰਦਾ ਤਾਂ ਫਿਰ ਕੀ ਅਸੀਂ ਸਾਰਿਆਂ ਦੀ ਪੂਜਾ ਸ਼ੁਰੂ ਕਰ ਦੇਈਏ ਮੈਂ ਇੱਕ ਵਾਰ ਅਰਜ਼ ਕੀਤੀ ਸੀ ਗੁਰੂ ਨੇ ਬਾਣੀ ਮੰਦਰ ਆਖਿਆ ਕਹਿਣ ਲੱਗੇ ਗੁਰੂ ਸਿੱਖ ਸਿੱਖ ਗੁਰੂ ਹੈ ਫਰਕ ਕੋਈ ਨਹੀਂ ਤਾਂ ਕਿ ਹਰ ਸਿੱਖ ਆਖਣ ਲੱਗ ਪਵੇ ਮੈਂ ਹੀ ਗੁਰੂ ਹਾਂ ਠੱਗੀ ਹੋ ਜਾਏਗੀ ਇਸ ਗੱਲ ਨੂੰ ਸਮਝਣਾ ਠੱਗੀ ਦਾ ਅਰਥ ਹੈ ਬਾਹਰਲੇ ਰੂਪ ਨੂੰ ਪਛਾਣਨਾ ਅੰਦਰਲੇ ਰੂਪ ਨੂੰ ਨਾ ਪਛਾਣ ਸਕਣਾ ਉਹਦਾ ਅਰਥ ਹੈ ਠੱਗੀ ਇੱਥੋਂ ਠੱਗੀ ਸ਼ੁਰੂ ਹੁੰਦੀ ਹੈ ਔਰ ਇਹੋ ਕਾਰਨ ਹੈ ਜਿੰਨੇ ਸੰਸਾਰ ਦੇ ਠੱਗ ਨੇ ਕਨਸੈਪਟ ਤਾਂ ਇੱਕੋ ਜਿਹਾ ਹੈ ਜਿੰਨੇ ਸੰਸਾਰ ਦੇ ਠੱਗ ਨੇ ਉਹ ਆਪਣਾ ਰੂਪ ਬਦਲਦੇ ਨੇ ਉਹ ਆਪਣਾ ਰੂਪ ਬਦਲਦੇ ਨੇ ਗੁਰੂ ਨੇ ਐਵੇਂ ਨਹੀਂ ਆਖ ਦਿੱਤਾ ਹੋਇਆ ਕਿ ਸੰਤਨਾ ਆਖੀਏ ਐਵੇਂ ਉੱਥੇ ਲੱਭ ਵੀ ਠੱਗ ਵਰਤ ਦਿੱਤਾ ਚਾਹਨਾ ਇੱਕ ਲਫ਼ਜ਼ ਨੂੰ ਅਸੀਂ ਪਛਾਣੀਏ ਹੋ ਸਕਦਾ ਅਗਲੇ ਹਫ਼ਤੇ ਵੀ ਆਏ ਆਪਾਂ ਇਸ ਤੋਂ ਅੱਗੇ ਤੁਰੀਏ ਇਸੇ ਸ਼ਬਦ ਨਾਲ ਠੱਗ ਲਫ਼ਜ਼ ਨੂੰ ਪਛਾਣਨਾ ਪਹਿਲਾਂ ਇਹ ਕਨਸੈਪਟ ਸਮਝਣਾ ਠੱਗੀ ਹੈ ਕਿ ਕਹਿਣ ਲੱਗੇ ਉਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ ਉੱਥੇ ਵੀ ਲਫ਼ਜ਼ ਠੱਗ ਵਰਤ ਦਿੱਤਾ ਕਰਦਾ ਕੀ ਹੈ ਉਹ ਆਪਣਾ ਨਾਮ ਆਪਣਾ ਭੇਖ ਆਪਣੀ ਸ਼ਕਲ ਬਦਲਦਾ ਉਹਦੇ ਅੰਦਰ ਕੁਝ ਹੋਰ ਹੁੰਦਾ ਤੇ ਬਾਹਰ ਕੁਝ ਹੋਰ ਹੁੰਦਾ ਗੁਰੂ ਨੇ ਆਵਾਜ਼ ਦਿੱਤੀ ਕਹਿਣ ਲੱਗੇ ਜਿਨ ਮਨ ਹੋਰ ਜਿਨ ਮਨ ਹੋਰ ਮੁਖ ਹੋਰ
ਸਾਡੇ ਕੱਚਿਆ ਲੋ ਇੱਥੋਂ ਠੱਗੀ ਸ਼ੁਰੂ ਹੋਈ ਤੇ ਸਾਰਿਆਂ ਤੋਂ ਖਤਰਨਾਕ ਠੱਗ ਹੁੰਦਾ ਮੈਂ ਇੱਕ ਵਾਰ ਅਰਜ਼ ਕੀਤੀ ਸੀ ਕਿ ਕਿਸੇ ਨੂੰ ਬਰਬਾਦ ਕਰਨ ਵਾਲੇ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਨੇ ਚੋਰ ਡਾਕੂ ਤੇ ਠੱਗ ਤੇ ਮੈਂ ਤਿੰਨਾਂ ਦੀ ਪਰਿਭਾਸ਼ਾ ਕਰਦਿਆਂ ਇੱਕ ਗੱਲ ਕਹੀ ਸੀ ਭਰਿਓ ਚੋਰ ਰਾਤ ਦੇ ਅੰਧੇਰੇ ਵਿੱਚ ਚੋਰੀ ਕਰਦਾ ਹੈ ਜੇ ਘਰ ਦਾ ਮਾਲਕ ਜਾਗ ਪਏ ਤੇ ਪੰਡਾਂ ਪੰਡੀਆਂ ਹੋਈਆਂ ਛੱਡ ਕੇ ਦੌੜ ਜਾਂਦਾ ਉਹ ਸਾਹਮਣਾ ਨਹੀਂ ਕਰ ਸਕਦਾ ਰਾਤ ਦੇ ਅੰਧੇਰੇ ਦੀ ਓਟ ਵਿੱਚ ਚੋਰੀ ਕਰਦਾ ਹੈ ਲਾਈਟਾਂ ਜਗਦੀਆਂ ਰੱਖ ਕੇ ਤੁਸੀਂ ਜਾਗ ਕੇ ਚੋਰ ਕੋਲੋਂ ਬਚ ਸਕਦੇ ਹੋ ਤੇ ਮੈਂ ਅਰਜ਼ ਕੀਤੀ ਸੀ ਡਾਕੂ ਉਹਦੇ ਤੋਂ ਵੱਖਰਾ ਹੁੰਦਾ ਹੈ ਉਹ ਰਾਤ ਦੇ ਅੰਧੇਰੇ ਵਿੱਚ ਚੋਰੀ ਨਹੀਂ ਕਰਦਾ ਉਹਦੇ ਬਲਕਿ ਦਿਨ ਦੇ ਚਾਨਣ ਜੇ ਰਾਤ ਦੇ ਅੰਧੇਰੇ ਵਿੱਚ ਵੀ ਆਵੇ ਨਾ ਤੇ ਸੁੱਤੇ ਨੂੰ ਜਗਾ ਲੈਂਦਾ ਘਰ ਦੇ ਮਾਲਕ ਨੂੰ ਉਹਦੇ ਸੀਨੇ ਤੇ ਰੱਖਦਾ ਬੰਦੂਕ ਦੀ ਨਾਲੀ ਤੇ ਆਖਦਾ ਘਰ ਦੀਆਂ ਚਾਬੀਆਂ ਦੇ ਦੇ ਉਹਨੂੰ ਡਾਕੂ ਡਾਕਾ ਬਣ ਜ਼ੋਰ ਜ਼ਰਬੀ ਖੋਹ ਕੇ ਲੈ ਜਾਂਦਾ ਚੋਰ ਅੰਧੇਰੇ ਵਿੱਚ ਚੋਰੀ ਕਰਦਾ ਅਰਜਾ ਨੇ ਡਾਕੂ ਜ਼ਬਰਨ ਖੋਹ ਕੇ ਲੈ ਜਾਂਦਾ ਉਹਦਾ ਨਾਂ ਹੈ ਡਾਕੂ ਤੇ ਮੈਂ ਅਰਜ਼ ਕੀਤੀ ਸੀ ਡਾਕੂ ਕੋਲੋਂ ਵੀ ਮਨੁੱਖ ਬਚ ਸਕਦਾ ਜੇ ਆਪਣਾ ਸ਼ਸਤਰਧਾਰੀ ਹੋ ਕੇ ਬਹੁਤ ਸਾਰਾ ਪਹਿਰੇਦਾਰ ਰੱਖ ਕੇ ਸਿਕਿਉਰਿਟੀ ਪੈਦਾ ਕਰਕੇ ਉੱਚੀਆਂ ਦੀਵਾਰਾਂ ਕਰਕੇ ਡਾਕੂ ਅੰਦਰ ਨਾ ਆਵੇ ਚੋਰ ਅੰਦਰ ਨਾ ਦੋਹਾਂ ਕੋਲ ਬਚਿਆ ਜਾ ਸਕਦਾ ਤੇ ਮੈਂ ਅਰਜ਼ ਕੀਤੀ ਸੀ ਸਭ ਤੋਂ ਖਤਰਨਾਕ ਹੁੰਦਾ ਹੈ ਠੱਗ ਜਿਹੜਾ ਰਾਤ ਦੇ ਅੰਧੇਰੇ ਵਿੱਚ ਵੀ ਨਹੀਂ ਚੋਰੀ ਕਰਦਾ ਦਿਨ ਦੇ ਚਾਨਣ ਵਿੱਚ ਵੀ ਨਹੀਂ ਬਲਕਿ ਜਿਹਦੇ ਘਰੋਂ ਚੋਰੀ ਕਰਨੀ ਹੁੰਦੀ ਹੈ ਉਹਦਾ ਭਰਾ ਬਣ ਜਾਂਦਾ ਬਰਬਾਦ ਕਰਦਾ ਉਹਦਾ ਭਰਾ ਬਣ ਜਾਂਦਾ ਉਹਦਾ ਗੂੜਾ ਮਿੱਤਰ ਬਣ ਜਾਂਦਾ ਉਹਦਾ ਵਫਾਦਾਰੀ ਦਾ ਆਪਣੇ ਆਪ ਨੂੰ ਦਾਅਵਾ ਕਰਦਾ ਤੇ ਉਹ ਇੰਨਾ ਆਪਣਾ ਭਰੋਸਾ ਪੈਦਾ ਕਰ ਲੈਂਦਾ ਕਿ ਘਰ ਦਾ ਮਾਲਕ ਆਪੇ ਉਹਨੂੰ ਚਾਬੀ ਸੌਂਪ ਦਿੰਦਾ ਲੈ ਮੈਂ ਕਿਸੇ ਵੇਲੇ ਘਰ ਨਾ ਹੋਵਾਂ ਤੂੰ ਦਰਵਾਜ਼ਾ ਖੋਲ ਸਕੇ ਹੁਣ ਉਹਦੇ ਕੋਲ ਕਿਹੜਾ ਬਚਾਏਗਾ ਸਭ ਤੋਂ ਖਤਰਨਾਕ ਹੋ ਜਾਣਾ ਠੱਗ ਕੋਲੋਂ ਬਚਣਾ ਬੜਾ ਔਖਾ ਹੈ ਨਿਰੀ ਜ਼ਹਿਰ ਹੈ ਠੱਗੀ ਨਿਰੀ ਜ਼ਹਿਰ ਹੈ ਉਹਦੇ ਕੋਲ ਕੋਈ ਬਚਾਓ ਨਹੀਂ ਹੁਣ ਇੱਥੇ ਗੱਲ ਠਗੋਰੀ ਦੀ ਹੈ ਠੱਗੀ ਦੀ ਹੈ ਤੇ ਠੱਗੀ ਦਾ ਕੰਸੈਪਟ ਇਹੋ ਹੀ ਹੈ ਕਿ ਤੁਸੀਂ ਉਹਨੂੰ ਪਛਾਣ ਨਾ ਸਕੋ ਉੱਪਰੋਂ ਉਹਦੀ ਸ਼ਕਲ ਨੂੰ ਦੇਖੋ ਅੰਦਰੋਂ ਪਛਾਣ ਨਾ ਸਕੋ ਠੱਗੀ ਦਾ ਆਰਾਮ ਵੀ ਇੱਥੋਂ ਹੁੰਦਾ ਲਓ ਰਾਤ ਆਪਾਂ ਇੱਕ ਲਫ਼ਜ਼ ਕਹਿ ਸਕ ਉਹਦੀ ਸ਼ੁਰੂਆਤ ਕਰਨਾ ਚਾਹੁੰਦੇ ਹਾਂ ਅੱਜ ਅਸੀਂ ਸਾਰੀ ਕੰਪਲੀਟ ਨਾ ਕਰੀ ਅਗਲੇ ਹਫ਼ਤੇ ਮੈਂ ਇਸਨੂੰ ਚੰਗੀ ਤਰ੍ਹਾਂ ਖੋਲ ਕੇ ਉਸ ਤੁਹਾਡੇ ਸਾਹਮਣੇ ਸਬੂਤ ਰੱਖਾਂਗਾ ਉਹਨਾਂ ਚੀਜ਼ਾਂ ਦੇ ਪਰ ਮੈਂ ਅੱਜ ਇਸ ਠੱਗੀ ਲਫ਼ਜ਼ ਨੂੰ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਲਫ਼ਜ਼ ਇੱਥੋਂ ਸ਼ੁਰੂ ਹੋਏ ਸਨ ਇਹ ਕਿੰਨੀ ਅਜੀਬ ਗੱਲ ਹੈ ਸਿੱਖ ਵੀ ਠੱਗਿਆ ਜਾ ਰਿਹਾ ਲਫ਼ਜ਼ ਸਨ ਵੀ ਬਾਬਾ ਕਬੀਰ ਜੀ ਦਾ ਵੀ ਸ਼ਬਦ ਹੈ ਉਹ ਕਹਿੰਦਾ ਦੇਵੀ ਦੇਵਤਿਆਂ ਨਾਲ ਮੇਰਾ ਕੋਈ ਸੰਬੰਧ ਨਹੀਂ ਮੈਂ ਇਹਨਾਂ ਨੂੰ ਨਹੀਂ ਪੂਜਦਾ ਮੈਂ ਇਹਨਾਂ ਨੂੰ ਨਹੀਂ ਜਾਣਦਾ ਜੋ ਜਾਚੋ ਤਾਂ ਕੇਵਲ ਰਾਮ ਆਣ ਦੇਵ ਸਿਓ ਨਾ ਹੀ ਕਾਮ ਕੱਲ ਵਾਲਾ ਸ਼ਬਦ ਸੀ ਮੇਰਾ ਹੋਰ ਕਿਸੇ ਦੇਵੀ ਦੇਵਤੇ ਨਾਲ ਕੋਈ ਸੰਬੰਧ ਨਹੀਂ ਤੇ ਮੈਂ ਕੀਤੀ ਸੀ ਜਪਜੀ ਸਾਹਿਬ ਵਿੱਚ ਵੀ ਗੁਰੂ ਆਖ ਰਹੇ ਨੇ ਜਿੰਨੇ ਦੇਵੀ ਦੇਵਤੇ ਨੇ ਉਹ ਸਾਰੇ ਉਹਦੇ ਮਾਲਕ ਦੇ ਦਰ ਦੇ ਕੁੱਕਰ ਨੇ ਉਹਦੇ ਦਰ ਤੇ ਬੈਠੇ ਹੋਏ ਰੋਲਣ ਵਾਲੇ ਉਹਦੇ ਮੰਗਤੇ ਨੇ ਕੀ ਮੈਂ ਅਰਜ਼ ਕੀਤੀ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਪਜੀ ਸਾਹਿਬ ਨਹੀਂ ਸੀ ਪੜ੍ਹਿਆ ਨਹੀਂ ਹੋ ਸਕਦਾ ਤੇ ਜੇ ਉਹਨੇ ਪੜ੍ਹਿਆ ਹੋਵੇ ਗਮਨ ਤੁਧ ਨੂੰ ਕੌਣ ਪਾਣੀ ਬਸੰਤਰ ਗਾਵੇ ਰਾਜਾ ਧਰਮ ਦੁਆਰ ਗਮਨ ਤੁਧ ਨੂੰ ਚਿਤਗੁਪਤ ਲਿਖ ਜਾਣ ਲਿਖ ਲਿਖ ਧਰਮ ਵਿਚਾਰ ਗਮਨ ਤੁਧ ਨੂੰ ਈਸ਼ਰ ਬ੍ਰਹਮਾ ਦੇਵੀ ਸੋਹਣ ਤੇ ਸਾਰੇ ਤੈਨੂੰ ਪੇ ਧਿਆਉਂਦੇ ਨੇ ਤਾਂ ਉਹ ਫਿਰ ਉਹਨਾਂ ਨੂੰ ਕਿਉਂ ਧਿਆਵੇ ਜਿਹੜੇ ਆਪ ਪ੍ਰਭੂ ਨੂੰ ਪੈ ਧਿਆਉਂਦੇ ਨੇ ਜਿਹੜੇ ਆਪ ਪ੍ਰਭੂ ਦੇ ਦਰ ਦੇ ਮੰਗਤੇ ਨੇ ਸਾਡਾ ਗੁਰੂ ਉਹਨਾਂ ਨੂੰ ਧਿਆਉਂਦਾ ਮੰਗਤੇ ਦਾ ਮੰਗਤਾ ਬਣਦਾ
ਕਦੀ ਹੋ ਸਕਦਾ ਆਖਰ ਠੱਗੀ ਕਿਵੇਂ ਹੋਈ ਕਿਉਂਕਿ ਇੱਥੋਂ ਨਾ ਜੇ ਗੁਰੂ ਜਪਜੀ ਸਾਹਿਬ ਵਿੱਚ ਇਹ ਕਹਿ ਸਕਦੇ ਨੇ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲੈ ਦੀ ਬਾਣ ਜਿੰਦ ਸੁਭਾਵੇ ਤਿਵੇਂ ਚਲਾਵੇ ਜੇ ਉਹ ਹੋਵੇ ਫਰਮਾਨ ਉਹ ਵੇਖੇ ਉਹਨਾਂ ਨਜ਼ਰ ਨਾ ਆਵੇ ਬਹੁਤ ਆਏ ਹੋਵੇ ਉਹ ਤਾਂ ਉਹਨੂੰ ਪਛਾਣ ਵੀ ਨਹੀਂ ਸਕਦੇ ਉਹਨਾਂ ਕੋਲ ਤਾਂ ਦੇਖਣ ਦੀ ਸ਼ਕਤੀ ਵੀ ਨਹੀਂ ਤੇ ਭਲਾ ਉਹਨਾਂ ਦੀ ਪੂਜਾ ਤੇ ਉਹਨਾਂ ਦੇ ਉਪਾਸ਼ਨਾ ਗੁਰੂ ਕਰ ਸਕਦਾ ਜਾਂ ਤਾਂ ਇਹ ਤਾਂ ਹੋ ਹੀ ਨਹੀਂ ਸਕਦਾ ਵੀ ਜਪਜੀ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਲੜਦੇ ਹੋ ਰੋਜ਼ਾਨਾ ਗੁਰਦੁਆਰਿਆਂ ਵਿੱਚ ਸਥਾਨਾਂ ਤੇ ਹੋਣ ਵਾਲੇ ਆਸਾ ਦੀ ਵਾਰ ਆਸਾ ਦੀ ਵਾਰ ਵਿੱਚ ਵੀ ਲਫ਼ਜ਼ ਸਨ ਕਿ ਭੈ ਵਿੱਚ ਪਾਉਣ ਪਾਇਆ ਸਦਵਾਓ ਭੈ ਵਿੱਚ ਚੱਲੇ ਲੱਖ ਦਰਿਆਓ ਭੈ ਵਿੱਚ ਅਗਨ ਕੱਢੇ ਹੋਵੇਗਾ ਧਰਤੀ ਦੁਬੀ ਵਾਰ ਭੈ ਵਿੱਚ ਇੰਦ ਫਿਰਿਆ ਸਿਰ ਭਾਗ ਭੈ ਵਿੱਚ ਰਾਜਾ ਧਰਮ ਭੈ ਵਿੱਚ ਸੂਰਜ ਭੈ ਵਿੱਚ ਉਹ ਸਾਰੇ ਉਹਦੇ ਹੁਕਮ ਵਿੱਚ ਨੇ ਤਾਂ ਭਲਾ ਸੂਰਜ ਤੇ ਚੰਦਰਮਾ ਦੀ ਉਪਾਸ਼ਨਾ ਗੁਰੂ ਕਰੇਗਾ ਆਸਾ ਦੀ ਵਾਰ ਦਾ ਕੀਰਤਨ ਜਿਹੜਾ ਸੀ ਉਹ ਸੁਣ ਉਹ ਵੀ ਕਹਿ ਰਿਹਾ ਨਾਨਕ ਨਿਰਭਉ ਨਿਰੰਕਾਰ ਸੱਚ ਏਕ ਨਾਨਕ ਨਿਰਭਉ ਨਿਰੰਕਾਰ ਹੋਰ ਕੇ ਤੇਰਾ ਪਰਿਵਾਰ ਮੈਂ ਨਹੀਂ ਜਾਣਦਾ ਹੁਣ ਆਸਾ ਦੀ ਵਾਰ ਵੀ ਇਹ ਗੱਲ ਕਹਿ ਰਹੀ ਹੋਵੇ ਜਪਜੀ ਸਾਹਿਬ ਵੀ ਇਹ ਕਹਿ ਰਿਹਾ ਹੋਵੇ ਤੇ ਭਲਾ ਅਸੀਂ ਇਹ ਆਖੀਏ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਤਾਂ ਕਹਿੰਦੇ ਨੇ ਮੈਂ ਤਾਂ ਕਾਲਕਾ ਤੇ ਮਹਾਂਕਾਲ ਨੂੰ ਆਰਾਧਨਾ ਮੈਂ ਦੇਵੀ ਦੇਵਤਿਆਂ ਦੀ ਉਪਾਸ਼ਨਾ ਕਰਨਾ ਤੇ ਇੰਨਾ ਲੰਬਾ ਵੱਡਾ ਲੰਬਾ ਚੌੜਾ ਗ੍ਰੰਥ ਆਪਣੇ ਜੀਵਨ ਦੇ ਛੋਟੇ ਜਿਹੇ ਸਮੇਂ ਅੰਦਰ ਭਲਾ ਦਿਨ ਰਾਤ ਕਰਕੇ ਲਿਖਿਆ ਹੋਵੇ ਤੇ ਲਿਖਿਆ ਵੀ ਜਾਏ ਫਿਰ ਵੀ ਮੁਸ਼ਕਲ ਹੈ ਭਰਾ ਉਹਨਾਂ ਹੀ ਦੇਵੀ ਦੇਵਤਿਆਂ ਦੀ ਉਪਮਾ ਵਿੱਚ ਲਿਖ ਦਿੱਤਾ ਗਿਆ ਔਰ ਉੱਥੇ ਇਹ ਵੀ ਸਾਬਤ ਕੀਤਾ ਗਿਆ ਕਿ ਇਹਨਾਂ ਦੇ ਦੇਵੀ ਦੇਵਤਿਆਂ ਦੀ ਉਪਾਸ਼ਨਾ ਜਿਹੜਾ ਕਰੇਗਾ ਉਹ ਜਨਮ ਮਰਨ ਤੋਂ ਰਹਿ ਤਾਂ ਉਹਨੂੰ ਸਾਰੇ ਸੁੱਖ ਮਿਲਣਗੇ ਸੋਚਣਾ ਪੈਗਾ ਕਿ ਰਾਤ ਦਾ ਮਸਲਾ ਇਸ ਕਿਤੇ ਅਸੀਂ ਕਿਸੇ ਠੱਗੇ ਵਿੱਚ ਤਾਂ ਨਹੀਂ ਆ ਗਏ ਔਰ ਅਜੀਬ ਗੱਲ ਹੈ ਠੱਗੀ ਵਿੱਚ ਕਿਵੇਂ ਆਏਗੀ ਲਓ ਇੱਥੇ ਮੈਂ ਚਾਹੁੰਦਾ ਠੱਗ ਦਾ ਕੰਮ ਹੈ ਉਹ ਉਪਰੋਂ ਭੇਖ ਕਿਸੇ ਹੋਰ ਦਾ ਬਣਾਉਂਦਾ ਅੰਦਰ ਕੁਝ ਹੋਰ ਹੁੰਦਾ ਹੁਣ ਜਿਹਨੇ ਇਹ ਠੱਗੀ ਕਰਨੀ ਸੀ ਨਾ ਉਹਨੇ ਵੀ ਕੀ ਕੀਤਾ ਨਾਮ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਐਨਕ ਗ੍ਰੰਥ ਬਣ ਗਿਆ ਨਾਮ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੁਣ ਕਾਲਕਾ ਜਾਂ ਮਹਾਂਕਾਲ ਨੂੰ ਸਿੱਖ ਕਿਉਂ ਆਰਾਧੇਗਾ ਕਿਉਂਕਿ ਜਪਜੀ ਸਾਹਿਬ ਇਜਾਜ਼ਤ ਨਹੀਂ ਦੇ ਰਹੇ ਕਿਉਂ ਆਰਾਧੇਗਾ ਕਿਉਂਕਿ ਆਸਾ ਦੀ ਵਾਰ ਇਜਾਜ਼ਤ ਨਹੀਂ ਦੇ ਰਹੀ ਤੇ ਜੇ ਫਿਰ ਵੀ ਸਿੱਖ ਇਹ ਗੱਲ ਪੜ੍ਹੇਗਾ ਕਿ ਤੈਂ ਹਮਾਦਿਕ ਤਪੱਸਿਆ ਸਾਧੀ ਮਹਾਂਕਾਲ ਕਾਲਕਾ ਆਰਾਧੀ ਤਾਂ ਕਿਸੇ ਠੱਗੀ ਵਿੱਚ ਆ ਕੇ ਪੜ੍ਹੇਗਾ ਨਾ ਕਿਸੇ ਭੁਲੇਖੇ ਵਿੱਚ ਆ ਕੇ ਹੀ ਪੜ੍ਹੇਗਾ ਬਸ ਆਹ ਗੱਲ ਸਮਝਣੀ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਨਾਮ ਕਿਉਂਕਿ ਹਮੇਸ਼ਾ ਠੱਗ ਜਿਹੜਾ ਹੈ ਉਹ ਜਿਹਾ ਰੂਪ ਤੇ ਉਹ ਜਿਹਾ ਨਾਮ ਵਰਤਦਾ ਤਾਂ ਕਿ ਇਹਦੇ ਨਾਲ ਠੱਗੀ ਹੋ ਸਕੇ ਇਹ ਪਛਾਣ ਨਾ ਸਕੇ ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਦਸਮ ਪਿਤਾ ਦਾ ਪਾਤਸ਼ਾਹੀ ਦਸਵੀਂ ਇੱਕ ਲਫ਼ਜ਼ ਲਿਖ ਕੇ ਸਾਡੇ ਨਾਲ ਠੱਗੀ ਸ਼ੁਰੂ ਹੋਈ ਜਿਸ ਮਰਜ਼ੀ ਕਵਿਤਾ ਉੱਤੇ ਪਾਤਸ਼ਾਹੀ ਦਸਵੀਂ ਲਿਖ ਦਿਓ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਪਾਤਸ਼ਾਹੀ ਦਸਵੀਂ ਦੂਜੇ ਪਾਸੇ ਅਜੀਬ ਘਟਨਾ ਕਿ ਉਸ ਸਾਰੀ ਪਾਤਸ਼ਾਹੀ ਦਸਵੀਂ ਦੇ ਲਫ਼ਜ਼ਾਂ ਨੂੰ ਪ੍ਰਚਾਰਨ ਵਾਸਤੇ ਫਿਰ ਸਾਡਾ ਪ੍ਰਚਾਰਕ ਸਾਡੇ ਰੂਪ ਵਾਲਾ ਲਿਆ ਗਿਆ ਅੱਜ ਕੋਈ ਸਾਡੇ ਸਰੂਪ ਸਾਡੇ ਰੂਪ ਤੋਂ ਬਿਨਾਂ ਕਿਸੇ ਸਟੇਜ ਤੇ ਬੈਠ ਕੇ ਉਹੋ ਹੀ ਗੱਲਾਂ ਕਰ ਰਿਹਾ ਹੋਵੇ ਤਾਂ ਸਾਨੂੰ ਪਰੇਸ਼ਾਨ ਕਰਦੀਆਂ ਨੇ ਕੋਈ ਸਾਨੂੰ ਆਖੇ ਹਿੰਦੂ ਰੂਪ ਵਿੱਚ
ਕਿਸੇ ਦੂਜੇ ਪੇਖ ਵਿੱਚ ਕਿਸੇ ਦੂਜੀ ਸ਼ਕਲ ਵਿੱਚ ਕਿ ਇਹ ਕਾਲਕਾ ਦੇ ਪੁਜਾਰੀ ਨੇ ਇਹ ਦੁਰਗਾ ਦੇ ਪੁਜਾਰੀ ਨੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਕੁਝ ਦਿਨ ਹੀ ਹੋਏ, ਬਹੁਤ ਪੁਰਾਣੀ ਗੱਲ ਨਹੀਂ, 3-4 ਦਿਨ ਪੁਰਾਣੀ ਗੱਲ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਬਣਾ ਕੇ ਫੇਸਬੁੱਕ 'ਤੇ ਹੋ ਸਕਦਾ ਹੁਣ ਵੀ ਪਿਆ ਹੋਵੇ ਜਾਂ ਕਿਸੇ ਵੀਰ ਨੇ ਦੇਖਿਆ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਬਣਾ ਕੇ ਉਸ ਸਰੂਪ ਦੇ ਉੱਤੇ ਰਾਮ ਸੀਤਾ ਅਤੇ ਲਕਸ਼ਮਣ ਚੜ ਕੇ ਤੁਰੇ ਜਾਂਦੇ ਨੇ, ਦਿਖਾ ਦਿੱਤੇ ਗਏ। ਕੋਈ ਆਵਾਜ਼ ਨਹੀਂ ਉੱਠੀ, ਅੰਦਰੋਂ ਲੋਕ ਕਲਪੇ, ਪਰ ਕੋਈ ਮੁਜ਼ਾਹਰਾ ਨਹੀਂ ਹੋਇਆ, ਕੋਈ ਆਵਾਜ਼ ਬੁਲੰਦ ਨਹੀਂ ਹੋਈ। ਹਾਲਾਂਕਿ ਅਜੀਬ ਗੱਲ ਹੈ, ਕਿਉਂ ਨਹੀਂ ਹੋਈ? ਕਿਉਂਕਿ ਉਹਨਾਂ ਨੇ ਆਪਣੇ ਗ੍ਰੰਥ ਵਿੱਚ ਇਹ ਪਾ ਦਿੱਤਾ ਕਿ ਰਾਮ ਕਥਾ ਜੁਗ ਜੁਗ ਅਟਲ, ਸਭ ਕੋ ਪਖਤ ਨੇ ਸੁਰਗਵਾਸ ਰਘਵਰ ਕਰ ਸਗਰੀਪੁਰੀ ਸਮੇਤ। ਅੱਗੇ ਕਹਿਤਾ ਜੋ ਇਹ ਕਥਾ ਸੁਣੇ ਹਰਗਾਵੇ, ਦੁੱਖ ਪਾਪ ਤੇ ਨਿਕਟ ਨਾ ਆਵੇ। ਕਿੱਡੀ ਅਜੀਬ ਗੱਲ ਹੈ, ਜੇ ਰਾਮ ਕਥਾ ਏਡੀ ਮਹਾਨ ਹੈ ਤੇ ਫਿਰ ਰਮਾਇਣ ਦਾ ਅਰਥ ਤਾਂ ਰਾਮ ਕਥਾ ਹੀ ਹੈ। ਜੇ ਰਾਮ ਕਥਾ ਰਮਾਇਣ ਇੰਨੀ ਮਹਾਨ ਹੈ ਕਿ ਉਹਨੂੰ ਸੁਣਨ ਤੇ ਗਾਉਣ ਵਾਲਾ ਉਹਦਾ ਦੁੱਖ ਦਰਦ ਪਾਪ ਤੇ ਨਿਕਟ ਨਾ ਆਵੇ, ਉਹਦੇ ਨੇੜੇ ਦੁੱਖ ਦਰਦ ਨਹੀਂ, ਜਨਮ ਮਰਨ ਸਭ ਕੁਝ ਖਤਮ ਹੋ ਜਾਂਦਾ, ਤੇ ਫਿਰ ਸਾਨੂੰ ਘਰਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਕਰਾਉਣ ਦਾ, ਸੁਖਮਨੀ ਸਾਹਿਬ ਦੇ ਆ ਕੇ ਸਵੇਰੇ ਆਪਾਂ ਆ ਕੇ ਹਰ ਸ਼ਨਿਚਰਵਾਰ ਨੂੰ ਨਿਤਨੇਮ ਇਹ ਕਰਨ ਦੀ, ਕਿ ਰਮਾਇਣ ਦੇ ਪਾਠ ਸ਼ੁਰੂ ਹੋ ਜਾਣਗੇ। ਇੱਕ ਖਿਆਲ ਕਰਿਓ, ਇਹ ਚੀਜ਼ਾਂ ਕਿਵੇਂ ਹੋ ਰਹੀਆਂ? ਮੈਂ ਚਾਹੁੰਦਾ ਪਹਿਲਾਂ ਆਪਾਂ ਅੱਜ ਲਫ਼ਜ਼ ਸਿਰਫ ਠੱਗੀ ਨੂੰ ਪਛਾਣੀਏ। ਠੱਗ ਦਾ ਮਤਲਬ ਕੀ ਹੈ? ਨਾਮ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹਰ ਲਿਖਤ ਉੱਤੇ ਮੈਂ ਆਉਣ ਵਾਲੇ ਸਮੇਂ ਅੰਦਰ ਤੁਹਾਡੇ ਸਾਹਮਣੇ ਅਗਲੇ ਸ਼ਨਿਚਰਵਾਰ ਨੂੰ ਕੁਝ ਏਦੋਂ ਗੰਭੀਰ ਜਿਹਾ ਮਸਲਾ ਮੇਰਾ ਆਪਣਾ ਹੀ ਯਾਨੀ ਪੈ ਰਿਹਾ, ਮੈਂ ਕਿਵੇਂ ਤੁਹਾਡੇ ਸਾਹਮਣੇ ਰੱਖਾਂ ਕਿ ਗੁਰੂ ਸਾਹਿਬ ਦੇ ਨਾਮ ਥੱਲੇ ਕੀ ਸੱਚੀ ਸਾਡੀ ਝੋਲੀ ਪੈ ਰਹੀ ਹੈ। ਮੈਂ ਚਾਹੁੰਦਾ ਪਹਿਲੇ ਮਨ ਬਣੇ, ਦਿਲ ਜਿਗਰਾ ਬਣੇ, ਉਹ ਗੱਲਾਂ ਤੁਹਾਡੇ ਸਾਹਮਣੇ ਰੱਖ ਸਕਦਾ। ਅਜੀਬ ਗੱਲ ਇਹ ਹੈ ਕਿ ਦੋ ਚੀਜ਼ਾਂ ਕਰ ਲਈਆਂ ਗਈਆਂ ਠੱਗੀ ਨੂੰ ਕੰਪਲੀਟ ਕਰਨ ਲਈ, ਇੱਕ ਤਾਂ ਨਾਮ ਗੁਰੂ ਦਸਮ ਪਾਤਸ਼ਾਹ ਜੀ ਦਾ ਪਾਤਸ਼ਾਹੀ ਦਸਵੀਂ, ਤੇ ਦੂਜਾ ਉਸ ਪਾਤਸ਼ਾਹੀ ਦਸਵੀਂ ਨੂੰ ਪ੍ਰਚਾਰਨ ਲਈ ਸਾਡੇ ਚਿਹਰੇ, ਉਹ ਵੀ ਕੋਈ ਦੂਜੇ ਰੂਪ ਵਾਲਾ ਹੋਵੇ। ਖੌਰੇ ਅਸੀਂ ਛੇਤੀ ਨਾਲ ਵਿਸ਼ਵਾਸ ਨਾ ਕਰੀਏ, ਸਾਨੂੰ ਸ਼ੱਕ ਪੈ ਜਾਏ, ਅਸੀਂ RSS ਦਾ ਨਾਮ ਲੈਣ ਲੱਗ ਪਈਏ, ਹੁਣ ਸਾਡੇ ਲਈ ਮੁਸ਼ਕਿਲ ਵੀ ਬਣ ਜਾਂਦੀ ਹੈ ਕਿਉਂਕਿ ਸਾਡੇ ਚਿਹਰਿਆਂ ਵਿੱਚ ਹੀ ਬੈਠੇ ਪ੍ਰਚਾਰਕ ਜਿਨ੍ਹਾਂ ਦੇ ਉੱਪਰੋਂ ਦੀ ਕਿਰਪਾ ਨਾਲ ਪਾਈਆਂ ਹੋਈਆਂ, ਪ੍ਰਕਾਸ਼ ਦਾੜੇ ਕੀਤੇ ਹੋਏ, ਨੀਲੀਆਂ ਪੀਲੀਆਂ ਦਸਤਾਰਾਂ ਸਜਾਈਆਂ ਹੋਈਆਂ ਸਾਡੇ ਪ੍ਰਚਾਰਕ ਅਖਵਾਂ ਦੇ, ਜਦੋਂ ਉਹ ਇਹ ਗੱਲ ਆਖਣਗੇ ਅਤੇ ਇਹ ਪੜ੍ਹਨਗੇ ਕਿ ਜੋ ਕੁਝ ਉਹਦੇ ਵਿੱਚ ਲਿਖਿਆ ਹੈ ਉਹ ਸੱਤ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਤ ਹੈ, ਤਾਂ ਕੀ ਕਰੋ? ਲੋਕ ਸਾਡੇ ਨਾਲ ਠੱਗੀ ਇੱਥੇ ਸ਼ੁਰੂ ਹੋ ਗਈ, ਕਿਉਂਕਿ ਜਿਹੜੇ ਅੱਜ ਉਹਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਤ ਆਖ ਰਹੇ ਨੇ ਕਿ ਬਿਸ਼ਨ ਭਗਤ ਕੀ ਫਲ ਹੋਈ, ਆਦ ਬਿਆਦ ਛੁਹ ਸਕੇ ਨਾ ਕੋਈ, ਇਹਨਾਂ ਨੂੰ ਰਹਿਰਾਸ ਵਿੱਚ ਪੜ੍ਹ ਰਹੇ ਨੇ ਅਤੇ ਕਹਿ ਰਹੇ ਨੇ ਉਹ ਕੌਣ ਨੇ? ਸਾਡੀਆਂ ਸੰਪਰਦਾ, ਸਾਡੇ ਖਵਾਉਣ ਵਾਲੇ ਮੁਖੀ, ਸਾਡੇ ਪ੍ਰਚਾਰਕ, ਆਹ ਦੋ ਚੀਜ਼ਾਂ ਨੇ ਠੱਗੀ ਸ਼ੁਰੂ ਕੀਤੀ, ਕਿਉਂਕਿ ਪਹਿਲਾਂ ਉਹਨਾਂ ਨੇ ਉਹ ਲਿਟਰੇਚਰ ਬਣਾਇਆ ਅਤੇ ਮੁੜ ਕੇ ਉਸ ਲਿਟਰੇਚਰ ਨੂੰ ਸਾਡੇ ਘਰ ਤੱਕ ਪਹੁੰਚਾਉਣ ਲਈ ਜਿਹੜੇ ਹੱਥ ਅਤੇ ਜਿਹੜੇ ਚਿਹਰੇ ਵਰਤੇ ਉਹ ਫਿਰ ਸਾਡੇ ਅੱਜ ਸਾਡੇ ਹੀ ਪ੍ਰਚਾਰਕ ਅਖਵਾਉਣ ਵਾਲੇ, ਸਾਡੀਆਂ ਹੀ ਸੰਪਰਦਾਵਾਂ ਅਤੇ ਮੁਖੀ ਅਖਵਾਉਣ ਵਾਲੀਆਂ ਇਹ ਪੜ੍ਹ ਰਹੀਆਂ ਨੇ ਰਾਮ ਕਥਾ ਜੁਗ ਜੁਗ ਅਟਲ, ਸਭ ਕੋ ਪਖਤ ਨੇ, ਉਹੀ ਕਲਪਾਂ ਪੜ੍ਹ ਰਹੀਆਂ, ਬਿਸ਼ਨ ਭਗਤ ਕੇ ਫਲ ਹੋਈ, ਆਦਿ ਬਿਆਦ ਛੁਹ ਸਕੇ ਨਾ ਕੋਈ, ਜੇ ਉਹ ਪੜ੍ਹਨਗੀਆਂ ਤਾਂ ਤੁਹਾਨੂੰ ਸ਼ੱਕ ਵੀ ਨਹੀਂ, ਤੁਹਾਨੂੰ ਉਹਨਾਂ ਦੇ ਸਾਹਮਣੇ ਬੋਲਣਾ ਔਖਾ ਹੋਵੇ, ਸਾਡੀ ਸੰਪਰਦਾ ਜੀ ਮੁਖੀ ਸੰਪਰਦਾ, ਸਾਡਾ ਪ੍ਰਚਾਰਕ ਹੈ ਜੀ, ਮੁਖੀ ਪ੍ਰਚਾਰਕ ਹੈ,
ਲਓ ਇਹੋ ਅਸੀਂ ਸਾਡੇ ਲਈ ਇੱਕ ਠੱਗੀ ਪੈਦਾ ਹੋ ਗਈ ਜਿਹੜੀ ਸਾਡੇ ਜੀਵਨ ਨੂੰ ਬਰਬਾਦ ਕਰਨ ਦਾ ਕਾਰਨ ਬਣੀ। ਹੁਣ ਆਪਾਂ ਅੱਜ ਸਮਾਪਤ ਕਰਕੇ ਅਗਲੀ ਵਾਰ ਯਾਦ ਰੱਖਿਓ ਇਸ ਟੌਪਿਕ ਨੂੰ, ਇੱਥੋਂ ਹੀ ਆਪਾਂ ਸ਼ੁਰੂ ਕਰਾਂਗੇ। ਅਗਲਾ ਹਿੱਸਾ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਗੁਰੂ ਕਹਿੰਦੇ ਬਚਾਰ ਨਹੀਂ ਹੋ ਸਕਦਾ। ਠੱਗ ਕੋਲੋਂ ਬਚਣਾ ਮੁਸ਼ਕਲ ਹੁੰਦਾ ਹੈ, ਇਸ ਲਈ ਠੱਗੀ ਦੇ ਸਬਜੈਕਟ ਨੂੰ ਜ਼ਰੂਰ ਸਮਝ ਲਿਓ। ਮੈਂ ਤੁਹਾਡੇ ਸਾਹਮਣੇ ਕੁਝ ਐਗਜ਼ਾਮਪਲ ਹੀ ਨਹੀਂ ਕੁਝ ਸਬੂਤ ਵੀ ਰੱਖਣਾ ਚਾਹੁੰਦਾ। ਜੇ ਤੁਹਾਡੇ ਕੋਲ ਉਸ ਗੱਲ ਦਾ ਕੋਈ ਜਵਾਬ ਹੋਵੇ ਤਾਂ ਮੈਨੂੰ ਸਮਝਾ ਦਿਓ ਜੀ, ਨਹੀਂ ਤਾਂ ਫਿਰ ਆਪਾਂ ਗੁਰੂ ਦੀ ਅਗਵਾਈ ਵਿੱਚ ਆਪਣੇ ਜੀਵਨ ਨੂੰ ਬਰਬਾਦ ਹੋਣ ਤੋਂ ਬਚਾਈਏ। ਇਹਨਾਂ ਸ਼ਬਦਾਂ ਨਾਲ ਖਿਵਾਦਾ ਜਾ ਚੀਖਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।